अच्छा जी तुम चढ़ते सा 12 में तो बाप जी बहुत अच्छी गल है शादी हुई बिना नहीं चढ़दा नहीं अच्छा ए की नाम है तेरा श्यामा मधुरी जी ए केड़ा मिक्सचर बना के लेंदे सी नाम है अच्छा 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 तो श्यामा थाने तो मधुरी दच करी थाने अधूरी अधूरी दी दूरी ਕਰਕੇ ਇਹੋ ਜਿਹੀ ਕੁੜੀ ਹੋਵੇ ਤੇ ਖੁਦਾ ਦੇ ਵਾਸਤੇ ਬਹੁਤ ਦੂਰੀ ਜ਼ਿੰਦਗੀ ਆਪਣੀ ਜਾਓ ਸ਼ਾਦੀ ਹੋਈ ਸ਼ਾਦੀ ਨਹੀਂ ਜੀ ਲੋ ਕਹਿੰਦੀ ਜੀ ਸ਼ਾਦੀ ਨਹੀਂ ਹੋਈ ਵਿਆਹ ਨਹੀਂ ਆ ਨਹੀਂ ਤੇ ਅਸ਼ਰ ਕਿਵੇਂ ਹੋਇਆ ਲਾਈ ਗੰਗੇ ਦੇ ਇਲਜ਼ਾਮ ਤੈਨੂੰ ਪਤਾ ਕੌਣ ਹੈ ਬੱਚਾ ਕੌਣ ਹੈ ਇਹ ਆਪਣਾ ਸ਼ਗਿਰਦ ਹੈ ਆਪਣਾ ਬੱਚਾ ਹੈ ਬੱਚਾ ਨਹੀਂ ਸ਼ਗਿਰਦ ਹੀ ਲੋ ਉਹੀ ਨਾ ਤੂੰ ਤੇ ਛੋਟਾ ਜਿਹਾ ਹੁੰਦਾ ਤੈਨੂੰ ਤੈਨੂੰ ਪੁੱਤਰ ਨਖਰੀ ਵਾਲੇ ਤੈਨੂੰ ਮੈਂ ਫੜਾਉਣਾ ਸਿਖਾਇਆ ਅੱਛਾ ਇਹਦਾ ਨਾਮ ਨਖਰੀ ਜਦ ਰੱਖ ਦਿੱਤਾ ਜੀ ਪੁੱਤਰ ਇਹ ਹੁੰਦੇ ਖਰੀ ਵਾਲੇ ਨੇ ਘੋਠਣ ਵਾਲਾ ਅੱਛਾ ਉਹ ਤਾਂ ਤੇਰੇ ਹੱਥੀ ਛੋਟ ਛੋਟੇ ਹੁੰਦੇ ਹਨ ਫਿਰ ਮੈਂ ਤੈਨੂੰ ਜੈਲੀ ਜਿਹਾ ਫੜਾਉਂਦਾ ਹੁੰਦਾ ਸਾਂ ਉਹ ਜਿਹੜੇ ਉਹ ਕਿਡਸ ਵਾਲਿਆਂ ਦੇ ਬੱਚਿਆਂ ਦੇ ਨਹੀਂ ਬਣੇ ਹੁੰਦੇ ਨਿੱਕੇ ਨਿੱਕੇ ਖਡਾਉਣੇ ਖਡਾਉਣੇ ਉਹ ਨਰਮ ਹਾਂ ਤੇਰਾ ਪੁੱਤਰਾਂ ਮਰੋ ਪਿਆਰ ਕੀਤਾ ਤੈਨੂੰ ਹਾਂਜੀ ਹਾਂਜੀ ਅੱਛਾ ਤੇ ਤੈਨੂੰ ਸਾਹ ਚੜਦਾ ਜੀ ਤੇ ਇਹ ਸਾ ਕੋਈ ਪੈਸੇ ਪੂਹੇ ਵੀ ਦੇ ਕੇ ਜਾਂਦਾ ਕਿ ਮੁਫਤ ਵਾਲੀ ਲੱਗਦਾ ਨਹੀਂ ਤੁਹਾਡੇ ਦਾ ਹਿਸਾਬ ਨਹੀਂ ਹੈਗਾ ਕਿ ਜਾਂਦੇ 800 ਦੇ ਗਿਆ 900 ਦੇ ਗਿਆ ਨਹੀਂ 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 ਸਾਡੀਆਂ ਨੂੰ ਤਾਂ ਸਾ ਚੜਦਾ ਵੀ ਨਹੀਂ ਨਾ ਉਹ ਮੈਂ ਇੱਕ ਤੋਂ ਗੱਲ ਕਰਦਾ ਅੱਛਾ ਜੀ ਨਵਾਂ ਚੈੱਕ ਕਰਾਓ ਇਹ ਕਿਤੇ ਦਾ ਭਰਾ ਨਹੀਂ ਤੇਰੀ ਤੇ ਤਾਰਾਂ ਲੱਗੀਆਂ ਨੇ मुकम्मल तसल्ली आसे पासे कोई बंदा ना होवे तेरा कम पूरी खोल के खा जा ਇਹ ਦੁਆ ਦੀ ਸਫਾਈ ਇਹਨਾਂ ਦੇ ਵਿੱਚ ਹੋਈ ਹੈ ਪਿਛਲੇ ਨੂੰ ਕਹਿ ਮਨੂ ਕਰੇ ਫੜੋ ਠੀਕ ਹੈ ਜੀ ਇਹਨੂੰ ਵੀ ਤੁਸੀਂ ਦਵਾਈ ਦਿੱਤੀ ਨਹੀਂ ਨਹੀਂ ਹਲੇ ਦਵਾਈ ਲੈਣੀ ਹੈ ਇਹ ਦਵਾਈ ਤੇ ਕਿਹ ਸੋ ਲੈਣਾ ਅੱਛਾ ਤੇ ਤੈਨੂੰ ਸਾਹ ਨਹੀਂ ਚੜੇਗਾ ਹਕੀਮ ਸਾਹਿਬ ਹਾਂਜੀ ਮੇਰੇ ਵਾਲ ਨਹੀਂ ਲੰਬੇ ਹੋ ਰਹੇ ਇੱਧਰ ਬੜੇ ਅੱਖਾਂ 'ਚ ਪੈਣ ਦੇ ਚੰਗੇ ਭਲੇ ਸਨ ਵਾਲ ਇਹਨੇ ਪਤਾ ਨਹੀਂ ਕਿਹੜੀ ਬੂਟੀ ਤੇ ਲਾਈ ਮਲੀ ਸੁ ਉਹ ਅੰਜ ਰੂੜੇ ਨੇ ਵਾਲ ਮੇਰੇ ਜਿਵੇਂ ਕੰਜਰ ਫੰਕਸ਼ਨ ਤੇ ਨਹੀਂ ਜਾਂਦੇ ਅੱਛਾ ਅੱਛਾ ਵੀ ਗੌਰ ਕਰਦੇ ਨੇ ਕੰਜਰ ਕਹਿੰਦੇ ਆ ਅੱਛਾ ਮੈਂ ਲੱਗਾ ਇਹੋ ਜਿਹੀ ਗੱਲਾਂ ਨਹੀਂ ਕਰੀ ਜੀਆਂ ਨਾਲ ਨਹੀਂ ਨਹੀਂ ਮੈਂ ਤੁਹਾਡੀ ਕਦੋਂ ਨੂੰ ਕੁਝ ਨਹੀਂ ਕਰ ਸਕਦਾ ਤੇ ਆਪਣਾ ਕਿੰਨੇ ਭੈਣ ਭਰਾ ਹੋ ਚਾਰ ਭੈਣ ਭਰਾ ਤੇ ਭੈਣਾਂ ਕਿੰਨੀਆਂ ਇੱਕ ਤੇ ਭਰਾ ਤਿੰਨ ਵਿਆਹ ਹੋਇਆ ਉਹਨਾਂ ਦੇ ਨਹੀਂ ਤੇ ਤੇਰਾ ਨਹੀਂ ਵੇਲੀ ਫਰੰਡੇ ਹੋ जमाना टोपा कातल नहीं हो सकता अगले हफ्ते आके गंजा भी मिलेगी अच्छा ਐਨ ਪੂਰੀ ਖਵਾ ਕੇ ਹਾਂਜੀ ਤੇ ਇਹਨੂੰ ਡਾਂਸ ਕਰਾ ਜੇ ਤੇ ਇਹਨੂੰ ਸਾਹ ਚੜ ਗਿਆ ਜੀ ਜੀ ਤੇ ਫਿਰ ਇਹਨੂੰ ਇੱਥੇ ਦਾਹ ਕਰਨੇ ਜੇ ਨਾ ਚੜਿਆ ਹਾਂਜੀ ਤੇ ਫਿਰ ਇਹਨੂੰ ਭੇਜ ਦੇ ਪਹਿਲੇ ਪੈਸੇ ਕਿੰਨੇ ਲੈਣੇ ਨੇ ਦੇਖੋ ਉਹ ਡਾਂਸਰ ਨੇ ਇਹਦੇ ਕੋਲੋਂ ਲੈ ਲਿਆ 250 ਰੁਪਇਆ ਅੱਛਾ ਹੋਰ ਕੰਮ ਨਹੀਂ ਹੁਣ ਬੁਲੇ ਤੂੰ ਚਾਹਨੀ ਹੈ ਕਿ ਤੂੰ ਡਾਂਸ ਕਰੇ ਤੇ ਸਾਰਾ ਹਾਲ ਕਲੈਪ ਕਰੇ ਨੱਚਣਾ ਸਿੱਖ ਕੇ ਆ हकीम जबार दी मशहूरियां वेख तो मेरी जिंदगी दस नहीं सकता मैं 10 साल पहले हाजिर होया 10 साल पहले तो मैं याद ही नहीं
मेरी जिंदगी सवारती अल्लाह ने बड़िया बरकत पाईया हकीम साहब बाकी वक्त अगे कौन खलो सकता 10 साल बाद फिर तुहाडे को आ गई मेरी बीवी मर गई को दूजा आ जाए तो दसो ਕਿਮ ਸਾਹਿਬ ਇਹਨੇ ਕੱਲ ਥੁੱਕ ਸੁੱਟੀ ਤੇ ਅੱਗ ਲੱਗ ਗਈ।